Let's go to the second presentation. प्रभु देव के दायित्व अगली यदि आपने आप The second presentation is mentioned is pastoral presentation. दूसरी यदि presentation है जो आपने आप को परमेश्वर यीशु हाजिर करना वो है खादम This is your own. This is you not presenting yourself though you are there but somebody else doing something to present you. कहता मतलब तुसी नहीं बस एक तो हाथे बिहाव से जिन्हें खुदा ने खादम ने वो तो हमें प्रेजेंट कर रहे हैं Let's look at Colossians the first words we have read. कोलोसियों की किताब उदासी आज पढ़ी गई And chapter 1, verse number 28 now. पहला चैप्टर ये खाई आए. Paul says, Jesus we preach, warning every man and teaching every man. पलुस्तका से यीशु का प्रचार करते हैं हर मनुष्य को खबरदार करते हैं और शिक्षा करते हैं. In all wisdom that we may present every man perfect in Christ Jesus. अब देश करने के हर इंसान को मसीह यीशु के आगे खड़े होने के काबिल बना दें. Now who is presenting here now? और पुलिस के लिए कर करता है कितना असी तो आटम मसीह के खड़ा करना चाहते हैं not yourself but the pastoral team the elders the leaders of the church say that we may present you before God तुसी नहीं प्रभु दे दास करें कि असी तहानू मसीह यीशु में अच्छे बना के मसीह के खड़े कर दें this is the duty of the pastors teachers elders in the church अगे अच्छे पास्टर दी अच्छे एल्डर दी अच्छे चर्च लीडर दी ड्यूटी होती है कि कलीसिया में मसीह में so that we can build you up and make you a perfect ताकि हम अच्छे मसीह के लोग बना के हम मजबूत करिए बेदा करिए and I want you to look at another scripture Acts chapter 20 verses 32 रसूल ने कहा तो वो 20 चैप्टर की 22 आयत देखिए in his farewell message the apostle Paul is speaking to the elders of Ephesus सब लोग ऐसे से एल्डर्स ना बुजुर्गों ना गाल करता है there is a great responsibility upon them तो आदमी उत्ते बहुत बड़ी जिम्मेवारी है ऐ प्रभु के लोगों in chapter 20 and verse number 20 और वीर चैप्टर और वीर आज देखते हैं Paul says how I kept back nothing that was helpful मैं कभी भी पीछे कुछ नहीं रखा जितना मदद हो सकती थी but proclaimed it to you and taught you publicly and from house to house जो कुछ मैं सीखा जाया घर घर में जाके तुम्हें सिखाया so Paul is saying you know he was preparing the people of God in Ephesus और उसके बाद एक्सेस की कलीसिया चर्च में जाके मैं उतने लोगों को तैयार किया कि वे मसीह में मजबूत करा सच्चे बनाना and he has given them many warnings as well और बड़ी चेतावनियां दी थी उन्हें खबरदार भी था when you come to verse number 28 जो दोस्त ये 28 आयत में पढ़ रहे हैं हमारे तो the pastoral team he is instructing them therefore take heed to yourselves and to the flock और ये ना गला दा ध्यान रखो और जो तुम्हारे पास सेवकाई है कलीसिया है उसका ध्यान रखो among which the holy spirit has made you overseers to shepherd the church of god और जिन्हें विच पवित्र आत्मा ने तहलू परमेश्वर दे पवन दी सेवकाई का लिए लोगों से काले करे which he purchased with his own blood और जेनु उन्हें अपने लहू नाल खरीदया है did you know that somebody paid a price for you to sit in the church today कीता पता है तुम्हारी जिंदगी की कीमत अदा की किसी ने तहलू चर्च पाउण ली And that price is a very heavy price. और एक कीमत हम चर्च लेने की बड़ी अदा की थी. Somebody gave his very life on the cross. किसी ने सलीब पे अपनी जान दे दी कि हम वह चर्च उठाने ले. So that you don't have to live in your sin anymore. ताकि तहानू अपना जीवन गुनाहों में बिताने की लोड़ नहीं. And that is our Savior Jesus Christ. और अगर प्रभु यीशु मसीह जिसका पवित्र लहू बह रहा है. So every servant of God has his passion in their hearts. हर परमेश्वर के दास के अंदर एक भावना होती है Every believer should be good believer. कि हर ईमानदार एक अच्छा विश्वासी बने I don't believe in hypocritical believers. मैं कपटी होने के जरिए मुंह कुछ ने अंदर कुछ ने बाहर ऐसे जो विश्वासी मान रहे Sunday Christians Monday to Saturday something else. संडे को क्रिश्चियन बन जाते हैं सोमवार को लाके शनिवार तक जो कुछ करना कर रहे There should work in Christianity. सच्ची मसीह सारी जिंदगी है नहीं होनी चाहिए Either you are a full time Christian. जहां तुम पूरे जीवन फुल टाइम मसीह को मानते हो Or you are not a follower of Jesus. जहां तुम यीशु को बिल्कुल नहीं मानते Look at what Paul is saying here again. देखो पौलुस की लिखता है बाइबल में Look at verse number 32. 32 आयत He says, so now, brethren, I commend you to God and to the word of His grace. हे प्रभु, हम तो हमारे परमेश्वर के हाजिर कर दां, कि उसे रहम दे, कलाम और ये वचन दे। Which is able to build you up and give you an inheritance among all those who are sanctified. और जिन्हें पवित्र कीते हैं, उन्हें वाला विस्तारों वर्दी बरकत मिलेगी मसीह देवे। You know what is the pastor's job? एक पादरी की सच्चे खादम की जॉब दी व्हाट इज द जॉब ऑफ द एल्डर्स ऑफ द चर्च चर्च के एल्डर ने की जॉब दी है वी प्रे फॉर यू असी ਤੁਹਾਡੇ ਵਾਸਤੇ ਪ੍ਰਾਰਥਨਾ ਕਰਦੇ ਦੁਆ ਕਰਦੇ ਵੀ ਸੀ ਯੂ ਐਵਰੀ ਡੇ ਅਸੀਂ ਤੁਹਾਨੂੰ ਸ਼ਾਇਦ ਰੋਜ਼ ਨਹੀਂ ਦੇਖਦੇ ਬਟ ਮਾਈ ਵਾਈਫ ਐਂਡ ਆਈ ਵੀ ਕੈਨ ਗਾਰੰਟੀ ਵੀ ਪ੍ਰੇ ਫॉर ਦਿਸ ਚਰਚ ਮੈਂ ਔਰ ਮੇਰੀ ਚਰਚ ਵਾਸਤੇ ਦੁਆ ਕਰਦੇ ਹਾਂ ਐਂਡ ਮਾਈ ਪਾਸਟਰ ਆਫ ਟੀਮ ਦੇ ਪ੍ਰੇ ਫॉर ਦਿਸ ਚਰਚ ਸਾਰੇ ਪਾਸਟਰ ਟੀਮ ਜਿਹੜੀਆਂ ਤੁਹਾਡੇ ਵਾਸਤੇ ਦੁਆ ਕਰਦੇ ਵੀ ਫੀਲ ਵੀ ਹੈਵ ਅ ਰਿਸਪੌਂਸਿਬਿਲਟੀ ਟੂ ਬਿਲਡ ਯੂ ਅਪ ਸਾਨੂੰ ਯਕੀਨ ਹੈ ਸਾਡੇ ਪਾਸ ਜ਼ਿੰਮੇਵਾਰੀ ਹੈ ਤੁਹਾਡੇ ਲਈ ਦੁਆ ਕਰਨਾ ਤੁਹਾਨੂੰ ਮਸੀਹ ਯਿਸੂ ਵਿੱਚ ਮਜ਼ਬੂਤ ਕਰਨਾ ਸੋ ਯੂ ਕੈਨ
can become more strong and more mature. ताकि तुसी यीशु में सियाने बन जाओ, समझदार हो जाओ, तकड़े हो जाओ. Why the pastors are pounding the word of God upon us sometimes? क्यों खुदा रे खादम का पादरी लोग सानू सच्चा वचन सुनावे ने चाहते? There is a reason for it. एरा कारण हुंदा है. To take the impurities from your life. ताकि सारी जिंदगी नु शुद्ध साफ सुथरा रख सके. Colossians chapter 3 verses 5 to 10. कलीसिया की किताब तीसरा चैप्टर की 5 से 10 आए. Are there any saints in this church today? कि चर्च कोई शांत बैठा है? You are saying I have no sinful things at all in my life. तुसी दावा करोगे भी मेरी जिंदगी में कोई भी गुनाह नहीं, कोई पाप नहीं, ऐसे का बिल्कुल पवित्र है. Then if there is no sin at all in your life. इधर मतलब तुसी कहने साडे विच कोई गुनाह है ही. We should already be in heaven by now. इधर मतलब शांत बन गए. Jesus died on the cross. इसे, इसे, इसे
ਜ਼ਿੰਦਗੀ ਚੋਂ ਹਰ ਗੰਦਗੀ ਨੂੰ ਹਰ ਬੁਰਾਈ ਨੂੰ ਸ਼ੁੱਧ ਕਰਦਾ ਹੈ ਜੇ ਤੁਸੀਂ ਮਰਡਰਡ ਸਮਨ ਕੇਮ ਹੇਅਰ ਟੁਡੇ ਅਗਰ ਤੁਸੀਂ ਕਿਸੇ ਦਾ ਖੂਨ ਕਰਕੇ ਵੀ ਯਿਸੂ ਕੋਲ ਆ ਗਏ ਇਫ ਯੂ ਆਸਕ ਫੋਰ ਯੂ ਨੀਸ ਫਾਦਰ ਫੋਰ ਗਿਵ ਮੀ ਆਪਣੇ ਗੁੱਟ ਵਿੱਚ ਕਰਦੇ ਹੈ ਪ੍ਰਭੂ ਮੈਨੂੰ ਮਾਫ ਕਰ ਦੇ ਮੇਰੇ ਪਿਤਾ ਦ ਰੀਅਲ ਰਿਮੋਰਸ ਇਨ ਯੋਰ ਹਾਰਟ ਐਂਡ ਸੋ ਦੈਟ ਦਿਸ ਇਸ ਗੱਲ ਦਾ ਪਛਤਾਵਾ ਹੈ ਕਿ ਮੈਂ ਬੁਰਾ ਕੰਮ ਕੀਤਾ ਅਚਲ ਯੂ ਗਿਵ ਵਾਈਪ ਅਵੇ ਮੈਂ ਸੱਚ ਆਂਦਾ ਹਾਂ ਪ੍ਰਭੂ ਤੁਹਾਨੂੰ ਇਸ ਬੰਧਨ ਤੋਂ ਜਿਹੜਾ ਵਾਸ਼ ਅਵੇ ਦ ਸਿਨ ਤੁਹਾਨੂੰ ਪਾਪ ਸਾਫ ਕਰ ਦੇਗਾ ਧੋ ਦੇਗਾ ਇਸ ਬੁਰਾਈ ਤੋਂ ਐਂਡ ਹੀ ਵਿਲ ਕਲੈਂਸ ਯੂ ਤੁਹਾਨੂੰ ਸ਼ੁੱਧ ਕਰ ਦੇਗਾ ਪ੍ਰਭੂ ਯਿਸੂ ਮਸੀਹ ਓਨਲੀ ਜੀਸਸ ਕੈਨ ਡੂ ਦੈਟ ਸਿਰਫ ਯਿਸੂ ਮਸੀਹ ਹੀ ਕੰਮ ਦੁਨੀਆ ਕਰ ਸਕਦਾ ਹੈ ਵਾਟਰ ਫਰਮ ਰਿਵਰ ਗੈਂਜਿਸ ਕੈਨ ਨਾਟ ਵਾਸ਼ ਅਵੇ ਗੰਗਾ ਨਦੀ ਦੇ ਪਾਣੀ ਤੁਹਾਡੇ ਪਾਪਾਂ ਨੂੰ ਧੋ ਨਹੀਂ ਸਕਣਗੇ ਵਾਟਰ ਫਰਮ ਰਿਵਰ ਜੋਰਡਨ ਕੈਨ ਨਾਟ ਵਾਸ਼ ਅਵੇ ਇਸਰਾਇਲ ਜਦ ਨਦੀ ਦੇ ਪਾਣੀ ਸਾਡੇ ਗੁਨਾਹ ਨੂੰ ਧੋ ਨਹੀਂ ਸਕਣਗੇ ਨਥਿੰਗ ਇਨ ਦ ਵਰਲਡ ਆਫਰਸ ਯੂ ਕੈਨ ਵਾਸ਼ ਅਵੇ ਦ ਸਿਨ ਦੁਨੀਆ ਦੀ ਕੋਈ ਵੀ ਚੀਜ਼ ਸਾਡੇ ਗੁਨਾਹਾਂ ਨੂੰ ਸਾਡੀ ਜ਼ਿੰਦਗੀ ਚੋਂ ਧੋ ਨਹੀਂ ਸਕਣਗੇ ਬਟ ਦ ਪ੍ਰੈਸ਼ੀਅਸ ਬਲੱਡ ਆਫ ਜੀਸਸ ਯਿਸੂ ਦਾ ਪਵਿੱਤਰ ਲਹੂ ਆਪ ਲਹੂ ਧੋ ਦੇਗਾ ਵਾਸ਼ ਅਵੇ ਦ ਸਿਨ ਹਰ ਗੁਨਾਹ ਨੂੰ ਹਰ ਪਾਪ ਨੂੰ ਸਾਡੀ ਜ਼ਿੰਦਗੀ ਚੋਂ ਧੋ ਦੇ ਟੇਕ ਦ ਰੂਟ ਔਰ ਬੱਚੀ ਅੱਛੇ ਕੱਪੜੇ ਪਾ ਕੇ ਚਰਚ ਨਹੀਂ ਸੀ ਹੁੰਦੀ ਯੂ ਨੋ ਸਮਟਾਈਮਸ ਪੀਪਲ ਕਮ ਟੂ ਚਰਚ ਵਿਦ ਅ ਬੀਚ ਕਲੋਥਸ ਔਰ ਕਈ ਲੋਕ ਚਰਚ ਇਦਾਂ ਦੇ ਜਿੱਦਾਂ ਸਮੁੰਦਰ ਦੇ ਬੀਚ ਤੇ ਨਹਾਉਣ ਜਾਂਦੇ ਆ ਦੈਟਸ ਨਾਟ ਰੋਂਗ ਯੈਸ ਇਸ ਤਰ੍ਹਾਂ ਨਹੀਂ ਆਈਦਾ ਖੁਦਾ ਦੀ ਜੀ ਸਮਟਾਈਮਸ ਪੀਪਲ ਕਮ ਵਿਦ ਅ ਬੈਡਰੂਮ ਕਲੋਥਸ ਰਾ ਸੁੱਤੇ ਉੱਠ ਕੇ ਮੰਜੇ ਤੋਂ ਸੁੱਤੇ ਉੱਠ ਕੇ ਚਾਚਾ ਨੇ 11 ਵਜੇ ਚਲ ਜੀ ਇਦਾਂ ਇਹਦਾ ਖੁਦਾ ਦਾ ਦੈਟਸ ਨਾਟ ਰੋਂਗ ਇਸ ਤਰ੍ਹਾਂ ਨਹੀਂ ਬਿਵੇਸ਼ ਬਾਈਬਲ ਸੇਜ਼ ਗੋਡ ਕਲੋਥਸ ਆਦਮ ਐਂਡ ਈਵ ਅਮੇਸ਼ਰ ਵਤ ਕਿਹਾ ਕਿ ਪਰਮੇਸ਼ਰ ਨੇ ਆਦਮ ਤੇ ਹਵਾ ਨੂੰ ਵਸਤਰ ਪਹਿਨਾਏ This church is just holding us to. ਇਹ ਚਰਚ ਪਵਿੱਤਰ ਕਾਇਦਾ ਪਾਕੀਸ ਦੀ ਕਲੀਸਿਆ ਯਿਸੂ ਦੀ ਕਲੀਸਿਆ ਹੈ। I'm not telling I'm perfect or all of us are perfect. ਮੇਰੀ ਕਹਿੰਦਾ ਕਿ ਅਸੀਂ ਬਿਲਕੁਲ ਸੱਚੇ ਸਾਫ ਸੁਥਰੇ ਸਾਡੇ ਸਾਰੇ ਗੁਣ ਨੇ। But we believe in dressing properly. ਲੇਕਿਨ ਅਸੀਂ ਵਿਸ਼ਵਾਸ ਕਰਦੇ ਹਾਂ ਸਾਡਾ ਪਹਿਨਾਵਾ ਪਾਉਣਾ ਆਪਣਾ ਅੱਛਾ ਹੋਣਾ ਚਾਹੀਦਾ। Because I'm coming to serve the king. ਕਿਉਂਕਿ ਅਸੀਂ ਉਸ ਰਾਜੇ ਦੇ ਹਜ਼ੂਰ ਜਾ ਰਹੇ ਹਾਂ ਜਿਹੜਾ ਰਾਜਿਆਂ ਦਾ ਰਾਜਾ ਪ੍ਰਭੂ ਦਾ ਪ੍ਰਭੂ। I don't want to be sitting naked before my king. ਅਸੀਂ ਨੰਗੇ ਹੋ ਕੇ ਆਪਣੇ ਰਾਜੇ ਦੇ ਅੱਗੇ ਖੜੇ ਹੋਈਏ। And there we see that we have to put to death this kind of thing. ਔਰ ਸਾਨੂੰ ਬਾਈਬਲ ਦਾ ਸਿਖਾਉਂਦੀ ਹੈ ਕਿਹੜੀਆਂ ਚੀਜ਼ਾਂ ਸਾਡੀ ਜ਼ਿੰਦਗੀ ਚੋਂ ਅਸੀਂ ਉਹਨਾਂ ਨੂੰ ਮੌਤ ਦੇਣ ਵਾਲੇ ਕਰਾਂ। My wife said to this young lady many many years ago and she's gone from this church. Sister, wouldn't it be nice if you dress this way or that? ਫਰੈਂਡਸ ਉਹਨੇ ਕਿਹਾ ਉਸ ਨੌਜਵਾਨ ਲੜਕੀ ਨੂੰ ਚਰਚ ਨਹੀਂ ਆਉਂਦੀ ਵੀ ਬੇਟਾ ਇਸ ਤਰ੍ਹਾਂ ਦੇ ਕੱਪੜੇ ਚਰਚ ਪਾ ਕੇ ਨਹੀਂ ਆਉਣੇ ਚਾਹੀਦੇ। She was furious with my wife. ਔਰ ਉਸ ਲੜਕੀ ਨੂੰ ਬੜਾ ਗੁੱਸਾ ਲੱਗਾ ਇਸ ਗੱਲ ਦਾ। How dare you say that? ਸੱਚ ਕਿ ਗੁੱਸਾ ਵਾ ਖਾ ਗਿਆ ਤੇ ਮੇਰੀ ਹਿੰਮਤ ਕਿਦਾਂ ਸਭ ਨਹੀਂ ਗੱਲ ਕਰੀ। She did as a mother to her. ਉਸ ਇੱਕ ਮਾਂ ਹੋਣ ਦੇ ਨਾਤੇ ਇੱਕ ਬੇਟੀ ਸਮਝਾ ਕੇ ਉਹਨੇ ਗੱਲ। She never liked this. ਪਰ ਉਸ ਬੇਟੀ ਨੇ ਗੱਲ ਸਮਝੀ ਨਹੀਂ ਉਹਨੂੰ ਉਲਟਾ। But we didn't care. ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। We are doing the pastoral presentation. ਅਸੀਂ ਤਾਂ ਖੁਦਾ ਦੇ ਮਾਲਕ ਹੁੰਦੇ ਨੇ ਜੋ ਪਰਮੇਸ਼ਰ ਦਾ ਵਚਨ ਉਹ ਦੱਸ ਰਹੇ ਹਨ। ਸੋ ਦੈਟ ਦਿਸ ਯੰਗ ਲੇਡੀ ਕੈਨ ਡ੍ਰੈਸ ਪ੍ਰੋਪਰਲੀ ਇਨ ਚਰਚ। ਤਾਂ ਕਿ ਨੌਜਵਾਨ ਬੱਚੀ ਚਰਚ ਘੱਟ ਤੋਂ ਘੱਟ ਚਰਚ ਆਉਣ ਲੱਗੀ ਤਾਂ ਅੱਛੇ ਕੱਪੜੇ ਪਾ ਕੇ ਆਵੇ। ਇਟ ਇਜ਼ ਸੋ ਇੰਪੋਰਟੈਂਟ ਬ੍ਰਦਰਸ ਐਂਡ ਸਿਸਟਰਸ। ਪਰ ਇਹ ਤਾਂ ਬਹੁਤ ਜ਼ਰੂਰੀ ਗੱਲ ਹੈ ਕਿ ਆਪਣੇ ਆਪ ਨੂੰ ਪਰਮੇਸ਼ਰ ਦੇ ਹਾਜ਼ਰ ਕਿਸ ਤਰ੍ਹਾਂ ਕਰਨਾ। ਇਫ ਐਨੀਵਨ ਆਸ ਆ ਆਲਵੇਸ ਸੇ ਮੈਨੀ ਟਾਈਮਸ ਸੋਰੀ ਬਟ ਐਵਰੀ ਇਜ਼ ਆਫੈਂਡਡ ਬਾਈ ਮਾਈ ਡ੍ਰੈਸਿੰਗ ਆਈ ਵਿਲ ਚੇਂਜ ਮਾਈ ਡ੍ਰੈਸ। ਅਗਰ ਕੋਈ ਮੇਰੇ ਕੱਪੜੇ ਪਾਉਣ ਤੋਂ ਕਿਸੇ ਨੂੰ ਦੁੱਖ ਲੱਗਦਾ ਹੈ ਚਾਹੁੰਦੇ ਹੋ ਚੇਂਜ ਕਰਾਂ ਮੈਂ ਬਦਲ ਜਾਵਾਂ। ਅਗਰ ਮੈਂ ਬੋਲ ਰਹਾ ਹਾਂ ਜਾਈ ਮੈਂ ਰਿਮੈਂਬਰ ਮੈਨੀ ਮੈਨੀ ਇਅਰਸ ਅਗੋ ਬਹੁਤ ਸਾਲ ਪਹਿਲਾਂ ਪੁਰਾਣੀ ਗੱਲ ਹੈ ਰਵਨ ਜੀ We were in Woodland Road, I preached a message. And when we come in the house of God, we have to be decent. ਜਦੋਂ ਅਸੀਂ ਪਰਮੇਸ਼ਰ ਦੇ ਘਰ ਵਿੱਚ ਚਰਚ ਵਿੱਚ ਆਉਂਦੇ ਹਾਂ ਅਸੀਂ ਸੋਹਣੇ ਕੱਪੜੇ ਪਾ ਕੇ ਸਾਫ ਸੁਥਰੇ ਮੂੰਹ ਮਾਂ ਬਣਾ ਕੇ ਆਏ ਸੇਮ ਨਾਈਟ ਅ ਯੰਗ ਮੈਨ ਵਾਕ ਇਨਟੂ ਮਾਈ ਹੋਮ ਔਰ ਉਸੇ ਰਾਤ ਇੱਕ ਨੌਜਵਾਨ ਘਰੇ ਆ ਗਿਆ ਥੈਂਕ ਯੂ ਲੋਰਡ ਜਾਇ ਉਸ ਦੇ ਵੀ ਮਾਈ ਹਾਊਸ ਔਰ ਮੈਂ ਸ਼ੁਕਰ ਕਰਦਾ ਪ੍ਰਭੂ ਦਾ ਰਵਨ ਜੇ ਵੀ ਉੱਥੇ ਸੀ ਐਂਡ ਦਿਸ ਮੈਨ ਸੈਡ ਪਾਸਟਰ ਜੋ ਇਫ ਯੂ ਪ੍ਰੀਚ ਲਾਈਕ ਦੈਟ ਯੂ ਵਿਲ ਲੂਸ ਮੈਂਬਰਸ ਪਾਸਟਰ ਜੋ ਅਗਰ ਫਿਰ ਤੁਸੀਂ ਚਰਚ ਕਦੀ ਇਹੋ ਜਿਹਾ ਵਖਰਾ ਤੁਹਾਡੇ ਮੈਂਬਰ ਚਲੇ ਜਾਣਗੇ ਚਰਚ ਐਂਡ ਆਈ ਸੈਡ ਬ੍ਰਦਰ ਵਾਟ ਡਿਡ ਆਈ ਪ੍ਰੀਚ ਮੈਂ ਕਿਹਾ ਭਰਾਵਾ ਮੈਂ ਕੀ ਪ੍ਰਚਾਰ ਕੀਤਾ ਚਰਚ ਵਿੱਚ ਆਈ ਵਾਸ ਡੂਇੰਗ ਅ ਪਾਸਟੋਰਲ ਡਿਊਟੀ ਟੂ ਹੈਲਪ ਪੀਪਲ ਟੂ ਡ੍ਰੈਸ ਪ੍ਰੋਪਰਲੀ ਮੈਂ ਪਾਦਰੀ ਹੁੰਦੇ ਹੋ ਜੋ ਬਾਈਬਲ ਸਿਖਾਉਂਦੀ ਹੈ ਅੱਛਾ ਕਾਨੂੰਨ ਅੱਛਾ ਨਿਯਮ ਦੱਸਿਆ ਕਿ ਸੋਹਣੇ ਕੱਪੜੇ ਪਾਉਣੇ ਚਾਹੀਦੇ ਚਰਚ ਰਬ ਡਿਫੈਂਡਡ ਮੀ ਔਨ ਦੈਟ ਡੇ ਔਰ ਰੈਵਰ ਨੇ ਮੇਰੀ ਮਦਦ ਕੀਤੀ ਇਸ ਗੱਲ ਦੀ ਆਈ ਵਾਸ ਇਨ ਦ ਮੀਟਿੰਗ ਪਾਸਟਰ ਜੋ ਡਿਡਨਟ ਪ੍ਰੀਚ ਐਨੀਥਿੰਗ ਅਗੇਂਸਟ ਦ ਵਰਡ ਆਫ ਗੋਡ ਤੋ ਇਹ ਕਹਿ ਲਗਾ ਵੀ ਜੋ ਪਾਦਰੀ ਸਾਹਿਬ ਨੇ ਕੋਈ ਵੀ ਮਾੜੀ ਗੱਲ ਕੀਤੀ ਜੋ ਬਾਈਬਲ ਦੱਸਦੀ ਉਹ ਹੀ ਦੱਸਿਆ ਬਟ ਸੈਡਲੀ
that couple left our church and I don't want to say anything else, you know, it's messed up now. But you pastoral presentation is the scriptural mode. ਜਦੋਂ ਕਿ ਪਾਦਰੀ ਜਾਂ ਪ੍ਰਭੂ ਦਾ ਦਾਸ ਤੁਹਾਨੂੰ ਕੋਈ ਗੱਲ ਦੱਸਦਾ ਉਹ ਬਾਇਬਲ ਚੋਂ ਦੱਸਦਾ ਉਹ ਸਾਰਾ ਪਾ ਜਾ ਕੋਲ ਜਾਂਦਾ ਅੰਗਰ ਰੱਖੋ ਸੋ ਆਈ ਹੈਵ ਵਨ ਮੋਰ ਟੂ ਸੇ ਲੈਟਸ ਲੁੱਕ ਐਟ ਦੀਸ ਟੂ ਸਕ੍ਰਿਪਚਰ ਹੀਬਰੂਸ ਚੈਪਟਰ 13 ਇਬਰਾਨੀਆਂ ਦੀ ਕਿਤਾਬ 13 ਚੈਪਟਰ ਦੋ ਗੱਲਾਂ ਉਹ ਦੱਸਾਂਗੇ ਟੂ ਵਰਸਸ ਵਰਸ 7 ਐਂਡ 17 ਸੱਤਵੀਂ ਔਰ 17 ਆਇਤ Hebrews 13:7 says you have to respect, you have to remember your leaders. ਆਪਣੇ ਆਗੂਆਂ ਦੀ ਆਪਣੇ ਲੀਡਰਾਂ ਦੀ ਚਰਚ ਵਿੱਚ ਇੱਜ਼ਤ ਕਰਿਆ ਕਰੋ ਗੁੱਸਾ ਨਾ ਕਰਿਆ ਕਰੋ You know if a pastor comes here and say I am the pastor you respect me do you think that he will get the respect? ਅਗਰ ਕੋਈ ਪਾਦਰੀ ਖੁਦ ਆਪਣੇ ਆਪ ਨੂੰ ਮੈਂ ਪਾਦਰੀ ਹਾਂ ਮੇਰੀ ਇੱਜ਼ਤ ਕਰੋ ਕੀ ਤੁਸੀਂ ਸੋਚੋ ਉਹਦੀ ਇੱਜ਼ਤ ਕਰ ਲਓਗੇ ਲੋ I remember someone saying that I am a reverend you should respect me. ਕਹਿ ਕੇ ਮੈਂ ਰੈਵਰੈਂਡ ਤਾਂ ਤੁਸੀਂ ਮੇਰੀ ਇੱਜ਼ਤ ਕਰੋ No one will respect you. ਕੋਈ ਵੀ ਨਹੀਂ ਕਰੇਗਾ ਇਸ ਤਰ੍ਹਾਂ But here it says in Hebrews 13:7 ਲੇਕਿਨ ਦੇਖੋ ਬਾਇਬਲ ਕੀ ਸੋਣੀ ਇਬਰਾਨੀਆਂ ਦੀ ਕਿਤਾਬ 13 ਚੈਪਟਰ 7ਵੀਂ ਆਇਤ Remember those who ruled over you ਉਹਨਾਂ ਨੂੰ ਯਾਦ ਰੱਖੋ ਜਿਹੜੇ ਤੁਹਾਡੇ ਆਗੂ ਨੇ ਚਰਚ ਵਿੱਚ ਲੀਡਰਸ ਨੇ who have spoken the word of God to you ਜਿਨ੍ਹਾਂ ਨੇ ਤੁਹਾਨੂੰ ਖੁਦਾ ਦਾ ਕਲਾਮ ਸੁਣਾਇਆ ਜਿਹੜੇ ਤੁਹਾਨੂੰ ਪ੍ਰਭੂ ਦਾ ਵਚਨ ਸੁਣਾਉਂਦੇ ਨੇ whose faith follow ਜਿਨ੍ਹਾਂ ਦੇ ਨੇਚਰ ਦੀ ਨਕਲ ਤੁਸੀਂ ਕਰੋ considering the outcome of their conduct ਕਿ ਉਹਨਾਂ ਦੇ ਨੇਚਰ ਦੇ ਨਾਲ ਕੀ ਕੀ ਫਾਇਦੇ ਹੋਏ if your pastors and leaders are good role models ਅਗਰ ਤੁਹਾਡੇ ਲੀਡਰਸ ਤੁਹਾਡੇ ਚਰਚ ਦੇ ਪਾਸਟਰ ਅੱਛੇ ਨੇ we want to copy them ਅਸੀਂ ਉਹਨਾਂ ਦੇ ਗੱਲਾਂ ਦੇ ਪਿੱਛੇ ਚੱਲਣਾ ਚਾਹਾਂਗੇ that's what I've done in my life ਮੈਂ ਵੀ ਆਪਣੀ ਜ਼ਿੰਦਗੀ ਇਸ ਤਰ੍ਹਾਂ ਕੀਤਾ I had a good pastor and mentor from India ਇੰਡੀਆ ਵਿੱਚ ਮੇਰਾ ਅੱਛਾ ਪਾਦਰੀ ਸੀ ਅੱਛਾ ਮੇਰਾ ਮੈਂਟਰ ਸੀ I like the way he dressed ਮੈਂ ਜਦੋਂ ਆਪਣੇ ਕੱਪੜੇ ਪਾਉਂਦਾ ਸੀ ਵਸਤਰ ਮੈਨੂੰ ਅੱਛੇ ਲੱਗਦੇ ਸੀ ਆਈ ਥਿੰਕ ਆਈ ਗਾਟ ਅ ਲਿਟਲ ਬਿਟ ਆਫ ਫਰਮ ਹਿਮ ਐਸ ਵੈਲ ਔਰ ਮੈਂ ਉਹਦੇ ਕੋਲੋਂ ਸਿੱਖਿਆ ਆ ਆਈ ਵੈਂਟ ਟੂ ਟਾਮਲ ਚਰਚ ਫਿਊ ਇਅਰਸ ਅਗੋ ਤੋ ਸਾਲਾਂ ਮੈਂ ਇੱਕ ਟਾਮਲ ਚਰਚ ਵਿੱਚ ਚਲਾ ਗਿਆ ਐਂਡ ਦ ਪਾਸਟਰ ਵਾਸ ਅਨਾਉਂਸਿੰਗ ਦੇ ਔਰ ਪਾਸਟਰ ਉੱਥੇ ਕੋਈ ਅਨਾਉਂਸਮੈਂਟ ਸੂਚਨਾ ਦੇ ਰਹੇ ਸੀ ਮੋਸਟ ਵੈਲ ਡ੍ਰੈਸਡ ਪਾਸਟਰ ਇਨ ਯੂਕੇ ਉਹ ਕਹਿੰਦਾ ਸਭ ਤੋਂ ਅੱਛੇ ਵਸਤਰ ਜਾਂ ਕੱਪੜੇ ਪਹਿਨਣ ਵਾਲਾ ਪਾਦਰੀ ਇਸ ਮੁਲਕ ਵਿੱਚ ਨਾ ਉਹ ਸੋ ਪ੍ਰਾਊਡ ਆਫ ਮਾਈਸੈਲਫ ਔਰ ਉਹਨੇ ਮੇਰਾ ਨਾਮ ਲਿਆ ਮੈਨੂੰ ਬੜਾ ਆਈ ਟੋਲਡ ਹਿਮ ਥਿਸ ਇਜ਼ ਕਿੰਗਸ ਬਿਜ਼ਨਸ ਆਈ ਵਿਲ ਡੂ ਦ ਬੈਸਟ ਆਈ ਕੈਨ ਮੈਂ ਕਿਹਾ ਕਿਉਂ ਮੈਂ ਸੋਹਣੇ ਕੱਪੜੇ ਪਾ ਕੇ ਰੱਖਦਾ ਕਿਉਂਕਿ ਮੇਰਾ ਪ੍ਰਭੂ ਰਾਜਾ ਹੈ ਮੈਂ ਰਾਜੇ ਦੇ ਡਰੈਸਿੰਗ ਫॉर ਮਾਈ ਕਿੰਗ ਮੈਂ ਆਪਣੇ ਪ੍ਰਭੂ ਯਿਸੂ ਲਈ ਪੋਣਾ ਕੱਪੜੇ ਲੋਕਾਂ ਨੂੰ ਦਿਖਾਉਂਦਾ ਆਈ ਐਮ ਨਾਟ ਡਰੈਸਿੰਗ ਫॉर ਐਨੀਬਾਡੀ ਐਲਸ ਮੈਂ ਲੋਕਾਂ ਨੂੰ ਦਿਖਾਉਣ ਲਈ ਚਾਹ ਸੋਹਣੇ ਕੱਪੜੇ ਨਹੀਂ ਪਾ ਕੇ ਆਉਂਦਾ ਮੈਂ ਯਿਸੂ ਲਈ ਆਉਂਦਾ ਮੈਂ ਆਪਣੇ ਪ੍ਰਭੂ ਲਈ ਮਾਲਕ ਹੀ ਗਿਵ ਮੀ ਗੁੱਡ ਸੂਟ ਐਂਡ ਆਈ ਵਿਲ ਵੇਅਰ ਇਟ ਪ੍ਰਭੂ ਮੈਨੂੰ ਸੋਹਣੇ ਸੋਹਣੇ ਕੱਪੜੇ ਦਿੰਦਾ ਮੈਂ ਸੋਹਣੇ ਸੋਹਣੇ ਕੱਪੜੇ ਪਾਉਣਾ ਲੁੱਕ ਐਟ ਹੀਬਰੂਸ 13 ਵਰਸ 17 ਇਬਰਾਨੀਆਂ ਦੀ ਕਿਤਾਬ 13 ਚੈਪਟਰ 17 ਅੰਕ ਤੇ ਤੋਂ ਕੀ ਲਿਖਿਆ ਹੈ ਵਾਈ ਪਾਸਟੋਰਲ ਪ੍ਰੈਜੈਂਟੇਸ਼ਨ ਇਜ਼ ਇੰਪੋਰਟੈਂਟ ਕਿਉਂ ਖੁਦਾ ਦੇ ਖਾਦਮਾਂ ਦੀ ਪਾਦਰੀਆਂ ਦੀ ਪ੍ਰੈਜੈਂਟੇਸ਼ਨ ਬਹੁਤ ਜ਼ਰੂਰੀ ਸੀ ਓਬੇ ਦੋ ਸੂਰੂਲ ਓਵਰ ਯੂ ਲਿਖਿਆ ਉਹਨਾਂ ਦਾ ਕਹਿਣਾ ਮੰਨੋ ਜਿਹੜੇ ਤੁਹਾਡੇ ਆਗੂ ਨੇ ਐਂਡ ਬੀ ਸਬਮਿਸਿਵ ਔਰ ਉਹਨਾਂ ਦੇ ਅਧੀਨ ਰਹੋ ਉਹਨਾਂ ਦੀ ਗੱਲ ਮੰਨਿਆ ਕਰੋ ਓਨਲੀ ਵਾਚ ਆਊਟ ਫॉर ਯੂਰ ਸੋਲ ਕਿਉਂਕਿ ਤੁਹਾਡੀਆਂ ਜਾਨਾਂ ਦੀ ਰਖਵਾਲੀ ਕਰਦੇ ਨੇ ਤੁਹਾਡੀਆਂ ਦੁਆਵਾਂ ਮੰਗਦੇ ਨੇ ਅਸੋ ਸੋ ਮਸ ਗਿਵ ਅ ਕਾਉ ਔਰ ਜਿਹੜੇ ਇਹਨਾਂ ਗੱਲਾਂ ਦਾ ਹਿਸਾਬ ਦੇਣਗੇ ਲੈਟ ਦਮ ਡੂ ਸੋ ਵਿਦ ਜੋਏ ਨਾਟ ਵਿਦ ਗਰੀਵ ਔਰ ਖੁਸ਼ੀ ਨਾਲ ਕਰ ਨਾ ਕਿਸੇ ਲਾਲਚ ਨਾਲ ਫੋਰ ਦੈਟ ਵੁੱਡ ਬੀ ਅਨਪ੍ਰੋਫਿਟੇਬਲ ਫੋਰ ਯੂ ਜੇ ਲਾਲਚ ਨਾਲ ਕਰੀਏ ਤਾਂ ਉਹਨੂੰ ਕੋਈ ਫਾਇਦਾ ਨਹੀਂ ਯੂ ਨੋ ਵੈਨ ਵੀ ਪ੍ਰੇ ਇਨ ਦ ਮਾਰਨਿੰਗਸ ਔਰ ਈਵਨਿੰਗਸ ਵੈਨ ਵੀ ਪ੍ਰੇ ਜਦੋਂ ਵੀ ਅਸੀਂ ਦੁਆ ਮੰਗਦੇ ਹਾਂ ਪ੍ਰਾਰਥਨਾ ਕਰਦੇ ਸਵੇਰ ਜਾਂ ਸ਼ਾਮ ਨੂੰ ਵੀ ਸੇ ਲਾਰਡ ਥੈਂਕ ਯੂ ਫੋਰ ਆਵਰ ਲੀਡਰਸ ਪ੍ਰਭੂ ਜੀ ਤੁਹਾਡਾ ਸ਼ੁਕਰਗੁਜ਼ਾਰ ਹਾਂ ਆਪਣੇ ਚਰਚ ਦੇ ਲੀਡਰਸ ਲਈ ਥੈਂਕਸ ਫੋਰ ਦ ਗੁੱਡ ਬ੍ਰਦਰਸ ਐਂਡ ਸਿਸਟਰਸ ਸੋਣੀ ਸੋਣੀ ਭੈਣ ਭਰਾਵਾਂ ਲਈ ਸਾਡੇ ਮਸੀਹ ਵਿੱਚ ਜੋ ਤੁਸੀਂ ਸਾਨੂੰ ਦਿੱਤੇ ਨੇ ਵੀ ਆਰ ਨਾਟ ਡੂਇੰਗ ਵਿਦ ਗਰੀਫ ਅਸੀਂ ਕਿਸੇ ਦੁੱਖ ਨਾਲ ਕਿਸੇ ਲਾਲਚ ਨਾਲ ਨਹੀਂ ਕਰਦੇ ਕੰਮ ਵੀ ਪ੍ਰੇ ਟੂ ਗੋਡ ਵਿਦ ਜੋਇ ਅਸੀਂ ਪ੍ਰਭੂ ਦੇ ਅੱਗੇ ਖੁਸ਼ੀ ਨਾਲ ਕਰਦੇ ਹਾਂ ਪ੍ਰਭੂ ਜੀ ਤੇਰੇ ਬੇਟੇ ਬੇਟੀਆਂ ਦੀ ਚਰਚ ਆਉਣ ਲਈ ਸ਼ੁਕਰ ਕਰਦੇ ਹਾਂ ਆਈ ਐਡਮਾਇਰ ਏਵਰੀਵਨ ਆਫ ਯੂ ਹੇਅਰ ਮੈਂ ਸਾਰਿਆਂ ਨੂੰ ਐਡਮਾਇਰ ਕਰਦਾ ਹਾਂ ਖੁਸ਼ ਹੋ ਕੇ ਸਾਰੇ ਆਈ ਵਿਲ ਆਲਵੇਜ਼ ਪ੍ਰੇ ਫॉर ਯੂ ਟੁਡੇ ਮੈਂ ਔਰ ਮੇਰੀ ਬੀਵੀ ਹਰ ਰੋਜ਼ ਤੁਹਾਡੀ ਦੁਆ ਕਰਦੇ ਹਾਂ ਬਿਕੋਜ਼ ਵੀ ਹੈਵ ਟੂ ਪ੍ਰੈਜ਼ੈਂਟ ਯੂ ਦ ਬੈਸਟ ਬਿਫੋਰ ਜੀਸਸ ਕਿਉਂਕਿ ਅਸੀਂ ਯਿਸੂ ਮਸੀਹ ਦੇ ਅੱਗੇ ਤੁਹਾਨੂੰ ਹਾਜ਼ਰ ਕਰ ਦੇਣਾ ਵਧੀਆ ਤਰੀਕੇ ਨਾਲ ਐਂਡ ਆਈ ਫਿਨਿਸ਼ ਬਾਈ ਸੇਇੰਗ ਇਫੀਸ਼ੀਅੰਸ 4:11-12 ਅਫੀਸ਼ੀਅਨ ਦੀ ਕਿਤਾਬ ਚੌਥਾ ਚੈਪਟਰ ਦੀ 11 ਔਰ 12 ਆਇਤ ਇਨ ਪਾਸਟੋਰਲ ਰਿਲੇਸ਼ਨ ਪਾਸਟੋਰਲ ਪ੍ਰੈਜ਼ੈਂਟੇਸ਼ਨ ਔਰ ਪਾਸਟੋਰਲ ਪ੍ਰੈਜ਼ੈਂਟੇਸ਼ਨ ਦੇ ਵਿੱਚ ਸਾਡਾ ਸੰਬੰਧ ਜਾਂ ਰਿਸ਼ਤਾ ਕਿਵੇਂ ਹੋ ਕ੍ਰਾਈਸਟ ਹਸ ਗਿਵਨ ਅਸ ਅਪੋਸਟਲਸ ਪ੍ਰੋਫਿਟਸ ਇਵੈਂਜਲਿਸਟ ਪਾਸਟਰਸ ਐਂਡ ਟੀਚਰਸ ਯਿਸੂ ਮਸੀਹ ਨੇ ਸਾਨੂੰ ਪ੍ਰਚਾਰਕ ਟੀਚਰ ਸਿੱਖਿਆ ਦੇਣ ਵਾਲੇ ਇਵੈਂਜਲਿਸਟ ਸਭ ਤਰ੍ਹਾਂ ਦੇ ਲੋਕ ਸੋ ਦੈਟ ਵੀ ਮੇ ਇਕਵਿਪ ਯੂ ਐਂਡ ਪ੍ਰੈਜ਼ੈਂਟ ਯੂ ਪਰਫੈਕਟ ਸੋ ਯੂ ਕੈਨ ਡੂ ਦ ਵਰਕ ਆਫ ਮਿਨਿਸਟਰ ਤਾਂ ਕਿ ਤੁਹਾਨੂੰ ਅਸੀਂ ਪੂਰਨ ਤਿਆਰ ਰੱਖੀਏ ਮਸੀਹ ਦੇ ਕੰਮਾਂ ਲਈ ਐਂਡ ਦੈਟ ਲੀਡਸ ਟੂ ਦ ਲਾਸਟ ਵਨ ਔਰ ਅਖੀਰਲਾ ਪੁਆਇੰਟ First, I said personal presentation. ਪਹਿਲਾ ਗੱਲ ਤੁਸੀਂ ਆਪਣੇ ਆਪ ਨੂੰ ਪ੍ਰਭੂ ਦੀ ਹਜ਼ੂਰੀ ਚ ਹਾਜ਼ਰ ਕਰਨਾ। Then I said the pastoral presentation. ਦੂਸਰੀ ਗੱਲ ਕਿਹੜੇ ਖੁਦਾ ਦੇ ਲੋਕ ਨੇ ਉਹ ਤੁਹਾਡੀ ਖਾਤਰ ਤੁਹਾਨੂੰ ਮਿਲੀ ਹੈ। Your leaders and your pastors. ਤੁਹਾਡੇ leaders, ਤੁਹਾਡੇ pastor, elders ਚਾਹਤੇ। Finally, permanent presentation. ਔਰ ਤੀਸਰੀ ਗੱਲ ਕਿ ਹਮੇਸ਼ਾ ਹਮੇਸ਼ਾ ਲਈ, ਇੱਕ ਦਿਨ ਲਈ, ਦੋ ਦਿਨਾਂ ਲਈ, ਇੱਕ ਸਾਲ ਲਈ, ਦੋ ਸਾਲ ਲਈ, ਸਦਾ ਲਈ ਆਪਣੇ ਆਪ ਨੂੰ ਪ੍ਰਭੂ ਦੇ। It is not done by yourself or not done by any shepherds. ਨਾ ਕੋਈ ਚਰਚ ਦਾ ਆਗੂ ਇਹ ਕੰਮ ਕਰ ਸਕਦਾ ਹੈ, ਨਾ ਅਸੀਂ ਕੁਝ ਕਰ ਸਕਦੇ ਹਾਂ। It's done by the Savior. Look at Jude, book of Jude, verse number 24. Now to him who is able to keep you from stumbling
ਹੁਣ ਉਹ ਜਿਹੜਾ ਤੁਹਾਨੂੰ ਡਿੱਗਣ ਤੋਂ ਬਚਾ ਸਕਦਾ ਹੈ ਠੋਕਰ ਖਾਣ ਤੋਂ ਬਚਾਉਂਦਾ ਹੈ ਐਂਡ ਟੂ ਪ੍ਰੈਜ਼ੈਂਟ ਯੂ ਫੋਲਟਲੈਸ ਜਿਹੜਾ ਤੁਹਾਨੂੰ ਬਗੈਰ ਕਿਸੇ ਗੁਨਾਹ ਤੋਂ ਆਪਣੇ ਬਾਪ ਦੇ ਅੱਗੇ ਹਾਜ਼ਰ ਕਰਦਾ ਹੈ ਫੋਰ ਦ ਪ੍ਰੈਜ਼ੈਂਸ ਆਫ ਹਿਸ ਗਲੋਰੀ ਵਿਦ ਐਕਸੀਡਿੰਗ ਗਲੋਰੀ ਆਪਣੀ ਮਹਿਮਾ ਔਰ ਵੱਡੀ ਮਹਿਮਾ ਦੇ ਨਾਲ ਆਪਣੇ ਬਾਪ ਦੇ ਅੱਗੇ ਹਾਜ਼ਰ ਕਰਦਾ ਹੈ ਮਾਈ ਫਰੈਂਡ ਡੂ ਯੂ ਨੋ ਦੈਟ ਵਨ ਆਫ ਥੀਸ ਡੇਜ਼ ਯੋਰ ਸੇਵੀਅਰ ਇਜ਼ ਗੋਇੰ ਟੂ ਪ੍ਰੈਜ਼ੈਂਟ ਯੂ ਟੂ ਮੇਰੇ ਦੋਸਤੋ ਮੇਰੇ ਭੈਣ ਭਰਾਵੋ ਕੀ ਤੁਹਾਨੂੰ ਪਤਾ ਹੈ ਇੱਕ ਦਿਨ ਤੁਹਾਡੇ ਪ੍ਰਭੂ ਯਿਸੂ ਨੇ ਤੁਹਾਨੂੰ ਆਪਣੇ ਪਿਤਾ ਦੇ ਅੱਗੇ ਪਵਿੱਤਰ ਹਾਜ਼ਰ ਕਰ ਦੇਣਾ ਹੈ ਗੋਡ ਦ ਫਾਦਰ ਵਿਲ ਸੇ ਜੀਸਸ ਵਿਲ ਸੇ ਥਿਸ ਇਸ ਗੋਡਫ੍ਰੇ ਫਰਮ ਯੁਗਾਂਡਾ ਜੀਸ ਦ ਫਾਦਰ ਥਿਸ ਮੈਨ ਕੇਮ ਐਂਡ ਰੀਸੀਵਡ ਬਾਪਟਿਸਮ ਹੇਅਰ ਹੀ ਇਸ ਅ ਚਾਈਲਡ ਆਫ ਗੋਡ ਆਈ ਪ੍ਰੈਜ਼ੈਂਟ ਹਿਮ ਟੂ ਯੂ ਫਾਦਰ ਯਿਸੂ ਆਏਗਾ ਜਲਦੀ ਕਹੇਗਾ ਹੇ ਮੇਰੇ ਬਾਪ ਮੇਰੇ ਪਿਤਾ ਇਹ ਮੇਰਾ ਪੁੱਤਰ ਬ੍ਰਦਰ ਗੋਡਫ੍ਰੇ ਹੈ ਮੈਂ ਤੈਨੂੰ ਤੇਰੀ ਹਜ਼ੂਰੀ ਚ ਇਸ ਬੱਚੇ ਨੂੰ ਹਾਜ਼ਰ ਕਰਦਾ ਹਾਂ Jesus will say, "Prabhu, Yeshua, there's a young man called James here. Nojwan, mera beta James hai. There's a young lady called Ruth here. Aur nojwan beti Ruth hai. Let me just mention another one, Priya. Meri beti Priya hai, Yeshua ke liye. Lord Jesus would say, these are the youngest ones. Prabhu, Yeshua, hai mere pita, hai mere baap, ye nojwan bache mere liye, main inhe tuhanu deta hu. Father, I present you for us. Ye mere pita, Parmeshwar, mera bachcha nu tenu deta hu. Because these guys did not go after the world. Kyunki ye bachche duniyadari de piche nahi daude. They did indulge themselves in the wild parties. Inna bachcha ne vadiyan diyan partiyan ch nahi apne aap nu leke jande. They didn't have any filthiness in them. Inna bachcha di zindagi ch inna shareer ch koi gandiyan gallan nahi. They were cleansed by the blood of Jesus. ਆਪਣੇ ਪਿਤਾ ਹਾਜ਼ਰ ਕਰੇਗਾ ਇਟ ਟਾਕਸ ਅਬਾਊਟ ਹਸਬੰਡਸ ਹੇਅਰ ਔਰ ਪ੍ਰਭੂ ਆਪਣੇ ਇੱਕ ਹਸਬੰਡ ਦੀ ਪਤੀ ਦੀ ਗੱਲ ਕਰਦਾ ਹੈ ਫੀਸ਼ੀਅਸ 5:25 ਹਸਬੰਡਸ ਲਵ ਯੂ ਵਾਈਵਸ ਹੇ ਪਤੀਓ ਆਪਣੀਆਂ ਪਤਨੀਆਂ ਨੂੰ ਪਿਆਰ ਕਰੋ ਪ੍ਰੇਮ ਰੱਖੋ ਜਸਟ ਅਸ ਕ੍ਰਾਈਸਟ ਆਲਸੋ ਲਵ ਦ ਚਰਚ ਜਿਵੇਂ ਯਿਸੂ ਮਸੀਹ ਆਪਣੇ ਚਰਚ ਨੂੰ ਆਪਣੇ ਲੋਕਾਂ ਨੂੰ ਪਿਆਰ ਕਰਦਾ ਗੇਵ ਹਿਮਸੈਲਫ ਫॉर ਹਰ ਔਰ ਯਿਸੂ ਮਸੀਹ ਨੇ ਚਰਚ ਦੀ ਖਾਤਰ ਆਪਣੀ ਜਾਨ ਸਮੇਤ ਦੇ ਦਿੱਤੀ ਟੂ ਡਿਸਿੰਗ ਦੈਟ ਹੀ ਮਾਈਟ ਸੈਂਕਟੀਫਾਈ ਐਂਡ ਕਲੀਨਸ ਹਰ ਤਾਂ ਕਿ ਚਰਚ ਨੂੰ ਪਵਿੱਤਰ ਪਾਕ ਸਾਫ ਕਰੇ ਵਿਦ ਦ ਵਾਸ਼ਿੰਗ ਆਫ ਵਾਟਰ ਬਾਈ ਦ ਵਰਡ ਪਾਣੀ ਨਾਲ ਆਪਣੇ ਵਚਨ ਕਲਾਮ ਨਾਲ ਆਪਣੀ ਕਲੀਸਿਆ ਨੂੰ ਆਪਣੇ ਚਰਚ ਨੂੰ ਧੋ ਦੇਵੇ ਟੇਕ ਨੋਟ ਆਫ ਵਰਸ 27 Are you that church today? He is the one who is pure, pure, pure. Imagine he's going to present you one day in the past. Jara socho apne man ke chal ek din Yesu Masih hamu apne pita di huzuri ch hazir karega. Only that which he presented to him he will accept it. Jo kuch tusi Masih nu deoge apni zindagi da hissa ohi apne pita nu de sakda. Don't give your members to unrighteousness. Apne sharir de ang kadhan nu shaitan nu na devo. Don't give your body soul and spirit ਮੇਰਾ ਦਿਲ ਦੂਸਰੇ ਨੇ ਦੁਖੀ ਦਿਲਾਂ ਲਈ
ਪ੍ਰਭੂ ਯਿਸੂ ਨੇ ਕਿਹਾ ਪ੍ਰਭੂ ਮੈਂ ਆਪਣੇ ਆਪ ਨੂੰ ਤੈਨੂੰ ਦੇਣਾ ਹਾਂ ਤੇਰੇ ਕੋਲ ਮੇਰੇ ਪਾਸਟਰ ਟੀਮ ਦੇ ਪਰਸਨ ਵੀ ਮੇਰੇ ਪਾਸਟਰ ਟੀਮ ਮੇਰੇ ਲੀਡਰ ਨੂੰ ਕਾਹਦੇ ਕਿ ਆਪਣਾ ਵੀ ਪ੍ਰੋਗਨ ਨੂੰ ਪਰਸਨ ਬਾਰ ਮੈਂ ਸੇ ਔਰ ਪ੍ਰਭੂ ਯਿਸੂ ਤੁਹਾਨੂੰ ਹਮੇਸ਼ਾ ਆਪਣੇ ਪਿਤਾ ਅਗੇ ਵਾਦ ਕਰਦਾ ਹੈ ਬੋਥ ਦ ਫਰਸਟ ਐਂਡ ਦ ਸੈਕੰਡ ਦ ਥਰਡ ਵੀ ਨਾਟ ਕਮ ਪਹਿਲੇ ਔਰ ਦੋ ਗਲਤ ਬਾਤ ਇਸ ਦੀ ਗੱਲ ਨਹੀਂ ਆਏਗੀ ਜੀਸਸ ਇਸ ਗੋਇੰ ਟੂ ਲੁੱਕ ਐਟ ਯੂ ਐਂਡ ਪਰਸਨ ਯੂ ਟੂ ਪਾਸ ਯਿਸੂ ਮਸੀਹ ਤੁਹਾਡੇ ਨਾਲ ਦੇਖੇਗਾ ਹੈ ਮੇਰੇ ਪਾਪ ਮੇਰੇ ਲੋਕ ਮੇਰੀ Is there any contamination in your soul and your body? If there is any sin, today, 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 today